ਜਿਵੇਂ ਕਿ ਕੇਂਦਰ ਦੇ ਗ੍ਰਹਿ ਮੰਤਰੀ ਰਾਜਨਾਥ ਸਿੰਘ ਨੇ ਕਿਹਾ ਵਾ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਮੁਲਕ ਦਾ ਹਿੱਤ ਔਰ ਮੁਲਕ ਦੀ ਸੁਰੱਖਿਆ ਜਿਹੜੀ ਆ ਸਭ ਤੋਂ ਸਰਵੋਤਮ ਹੁੰਦੀ ਆ। ਪਰ ਇਸ ਚੀਜ਼ ਨੂੰ ਜਿਹੜਾ ਜੰਮੂ ਐਂਡ ਕਸ਼ਮੀਰ ਦਾ ਵੱਖਵਾਦੀ ਲੀਡਰ ਆ ਮੁਸਰਤ ਆਲਮ, ਉਹਦੀ ਰਿਹਾਈ ਨਾਲ ਜੋੜਨਾ ਸਹੀ ਨਹੀਂ ਹੋਊਗਾ। ਮੁਸਰਤ ਆਲਮ ਦੀ ਰਿਹਾਈ ਜਿਹੜੀ ਆ ਉਹ ਉੱਥੋਂ ਦੇ ਮੁੱਖ ਮੰਤਰੀ ਮੁਫਤੀ ਸਈਦ ਨੇ 2 ਕੁ ਦਿਨ ਪਹਿਲਾਂ ਔਡਰ ਕੀਤੇ ਸੀਗੇ। ਉਹਦੀ ਰਿਹਾਈ ਜਿਹੜੀ ਆ ਉਹਨਾਂ ਨੇ ਕਿਹਾ ਕਿ ਇਸ ਕਰਕੇ ਕਰਨੀ ਪਈ ਕਿਉਂਕਿ ਇਹਦੇ 'ਤੇ 26-27 ਜਿਹੜੇ ਕੇਸ ਰਜਿਸਟਰ ਹੋਏ ਸੀ ਸਾਰਿਆਂ ਦੇ ਵਿੱਚ ਉਹਨੂੰ ਜ਼ਮਾਨਤ ਮਿਲ ਗਈ ਹੈ। ਉਹਨੇ ਇਹ ਵੀ ਦੱਸਿਆ ਕਿ ਉਹਨੂੰ ਪਬਲਿਕ ਸੇਫਟੀ ਐਕਟ ਥੱਲੇ ਇਸ ਵੇਲੇ ਅੰਦਰ ਕੀਤਾ ਸੀਗਾ। ਪਬਲਿਕ ਸੇਫਟੀ ਐਕਟ ਹੁੰਦੀ ਆ ਕੌਮੀ ਸੁਰੱਖਿਆ ਕਾਨੂੰਨ, ਔਰ ਉਹ ਕਹਿੰਦੇ ਆ ਕਿ ਕੌਮੀ ਸੁਰੱਖਿਆ ਕਾਨੂੰਨ ਥੱਲੇ ਕਿਸੇ ਬੰਦੇ ਨੂੰ ਤੁਸੀਂ ਹਮੇਸ਼ਾ ਵਾਸਤੇ ਅੰਦਰ ਨਹੀਂ ਰੱਖ ਸਕਦੇ, ਉਹਨੂੰ ਤੁਹਾਨੂੰ ਛੱਡਣਾ ਹੀ ਪੈਂਦਾ ਵਾ। ਮੁਸਰਤ ਆਲਮ ਔਰ ਹੋਰ ਲੋਕਾਂ ਦੀ ਰਿਹਾਈ ਉੱਤੇ 3-4 ਚੀਜ਼ਾਂ ਯਾਦ ਰੱਖਣ ਦੀ ਲੋੜ ਹੈ। ਇੱਕ ਤਾਂ ਕਿਸੇ ਵੀ ਰਾਜ ਦੇ ਵਿੱਚ ਜਿਹੜੀ ਉੱਥੋਂ ਦੀ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ ਇਹ ਰਾਜ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ। ਵੈਸੇ ਵੀ ਜਿਹੜਾ ਉੱਥੇ ਮੁੱਖ ਮੰਤਰੀ ਆ ਇਹ ਉਹਨੂੰ ਹੀ ਮੇਨਟੇਨ ਕਰਨ ਦੇਣਾ ਚਾਹੀਦਾ ਵਾ ਵੀ ਉੱਥੇ ਅਮਨ ਕਾਨੂੰਨ ਉਹ ਰੱਖ ਸਕੇ। ਜੇ ਉਹ ਅਮਨ ਕਾਨੂੰਨ ਦੀ ਸਥਿਤੀ ਨਹੀਂ ਮੇਨਟੇਨ ਕਰ ਸਕਦਾ ਤਾਂ ਫਿਰ ਕੇਂਦਰ ਸਰਕਾਰ ਉਸ ਸਰਕਾਰ ਨੂੰ ਬਰਖਾਸਤ ਵੀ ਕਰ ਸਕਦੀ ਆ। ਮੈਂ ਬਿਲਕੁਲ ਉਮਰ ਅਬਦੁੱਲਾ ਨਾਲ ਸਹਿਮਤ ਹਾਂ। ਉਮਰ ਜਿਹੜੇ ਪੁਰਾਣੇ ਸਾਬਕਾ ਮੁੱਖ ਮੰਤਰੀ ਸੀ ਇੱਥੋਂ ਦੇ, ਉਹਨਾਂ ਨੇ ਕਿਹਾ ਵੀ ਉੱਥੋਂ ਦੇ ਜਿਹੜੇ ਮੁੱਖ ਮੰਤਰੀ ਆ ਮੁਫਤੀ ਸਈਦ, ਉਹਨਾਂ ਨੂੰ ਸਰਕਾਰ ਚਲਾਉਣ ਦੇਣੀ ਚਾਹੀਦੀ ਹੈ। ਮੇਰੇ ਖਿਆਲ NDA ਸਰਕਾਰ ਵੀ ਉਹੀ ਗਲਤੀ ਕਰ ਰਹੀ ਹੈ ਜੋ ਪਹਿਲਾਂ UPA ਸਰਕਾਰ ਕਰਦੀ ਸੀ ਵੀ ਉੱਥੋਂ ਦੇ ਮੁੱਖ ਮੰਤਰੀ ਨੂੰ ਫ੍ਰੀ ਹੈਂਡ ਨਹੀਂ ਸੀ ਦਿੱਤਾ ਗਿਆ। ਮੈਨੂੰ ਯਾਦ ਆ ਉਮਰ ਅਬਦੁੱਲਾ ਕਹਿੰਦੇ ਰਹੇ ਕਿ ਆਰਮ ਫੋਰਸਿਸ ਸਪੈਸ਼ਲ ਪਾਵਰਸ ਐਕਟ ਜਿਹੜੀ ਆ ਉਹਦੀ ਉੱਥੇ ਲੋੜ ਨਹੀਂ, ਉਹਨੂੰ ਚੁੱਕ ਦੇਣਾ ਚਾਹੀਦਾ ਵਾ, ਲੇਕਿਨ ਉਹਨਾਂ ਦੀ ਇਹ ਨਹੀਂ ਮੰਨੀ ਗੱਲ। ਔਰ ਹੁਣ ਵੀ ਜਿਹੜੀ ਆ ਉਹੀ ਚੀਜ਼ ਜਿਹੜੀ ਆ ਹੁਣ ਸਰਕਾਰ ਜਿਹੜੀ ਆ ਉਹਦੇ 'ਤੇ ਫਿਰ ਮੁੜ ਵਿਚਾਰ ਕਰ ਰਹੀ। ਹਾਲੇ ਉੱਥੇ ਕੋਈ ਅਮਨ ਕਾਨੂੰਨ ਦੀ ਸਥਿਤੀ ਦੇ ਵਿੱਚ ਕੋਈ ਬਦਲਾਵ ਨਹੀਂ ਆਇਆ, ਪਰ ਹੁਣ ਆਰਮ ਫੋਰਸਿਸ ਸਪੈਸ਼ਲ ਪਾਵਰਸ ਐਕਟ ਨੂੰ ਹਟਾਉਣ ਦੀ ਗੱਲ ਹੋ ਰਹੀ ਆ। ਵੈਸੇ ਵੀ ਭਾਜਪਾ ਸਰਕਾਰ ਨੂੰ ਔਰ ਭਾਜਪਾ ਲੀਡਰਾਂ ਨੂੰ ਥੋੜ੍ਹਾ ਜਿਹਾ ਧੀਰਜ ਰੱਖਣਾ ਪਊ, ਔਰ ਇਹਨਾਂ ਨੂੰ ਇਹ ਵੀ ਯਾਦ ਰੱਖਣਾ ਪਊ ਵੀ ਜਿਹੜੀ PDP ਆ ਉਹ ਇੱਕ ਵੱਖਰੀ ਪਾਰਟੀ ਆ, ਉਸ ਪਾਰਟੀ ਦੀ ਇੱਕ ਵੱਖਰੀ ਵਿਚਾਰਧਾਰਾ ਵਾ, ਵੱਖਰੀ ਸੋਚ ਆ। ਸੋ ਉਹਨਾਂ ਨੂੰ ਪਹਿਲਾਂ ਚੱਲਣ ਤਾਂ ਦੇਣ, ਜੇ ਨਾ ਚੱਲਣਗੇ ਤਾਂ ਕੇਂਦਰ ਹਮੇਸ਼ਾ ਹੀ ਸਰਕਾਰ ਨੂੰ ਉੱਥੇ ਬਰਖਾਸਤ ਕਰ ਸਕਦਾ।